ਬਾਪੂ ਉਹ ਹਾਂ ਛਿਰਿਆ ਮੰਡੀ ਜਾਂਦਾ ਸੀ ਬਾਪੂ ਮੈਂ ਮੰਗਾਉਣਾ ਤਾਂ ਨਹੀਂ ਕੁਛ ਉਹ ਐ ਕਰੀ ਮੇਰੀ ਅੱਖਾਂ ਵਾਸਤੇ ਇੱਕ ਤਾਂ ਹਰੀ ਦਵਾਈ ਲੱਗੀ ਅੱਛਾ ਤੇ ਇੱਕ ਸੁਰਮਚੂ ਲਿਆ ਦੀ ਪਹਿਲਾਂ ਵਾਲੀ ਸੁਰਮਚੂ ਹੈ ਤਾਂ ਹੈਗਾ ਸੀ ਨਾਲ ਉਹਦੇ ਉਹ ਤਾਂ ਕਦੇ ਟੁੱਟ ਟੱਟ ਗਿਆ ਪੁੱਤਾ ਕੋਈ ਗੱਲ ਨਹੀਂ ਲਿਆ ਹੋਰ ਕੁਛ ਆ ਨਿਆਣਿਆਂ ਨੂੰ ਲਿਆ ਦੀ ਮਿੱਠੀਆਂ ਗੋਲੀਆਂ ਨਾਲੇ ਝਾਕ ਕਰਨਗੇ ਕੋਈ ਗੱਲ ਨਹੀਂ ਲਿਆ ਦੋ ਮਿੱਠੀਆਂ ਗੋਲੀਆਂ ਨਾਲ ਚਲ ਠੀਕ ਹੈ ਚਲ ਦਮ ਚੰਗਾ ਠੀਕ ਆ भाई शेरे एक मिनट गल सुनी मेरी हाँ की कहना बी छेती दस की कहना मैं जाना सी यार लेट हो गया बी मंडी चला सर भाई हाँ मैं तो ऐ कह रहा यार जी मैनू एक परना लिया डब्बिया वाला कोई गल नहीं परना तो लिया दूँ कोई गल नहीं लिया दूंगा भुलता नहीं ना मेरी गल सुनो दिहाड़ी लैके ना खेत बग जा कपाह कुड ला हाँ हाँ मैं क्या दिहाड़िया मैं कखा जी पा दें बस दूसरा जाना बग जा टाइम ना नाली चल ठीक है मेरे सारे लोगों के भागा जमे हो दोस्तों घरे ना काम करो कोई कट्टे मच्छी पानी पिया करो लगे रहने उत्थे तू कि मंडी जाना मैं चंगा लिया दू मिठी गोलियां घरे बग जाओ घरे काम कर लिया करू भगवान मैं ना दिहाड़ियां लेके चलना खेत तू रोटी उठी ले बापू अद्धिया रोटियां तो मैं ला लिया दाल हरे च धरी पई आ बस मैं छेती लेके आ गई चल ठीक है मैं चलिया बड़ा रोटी छेती लेके आ जी कोई ना रोटी पाली आ टेक थले रख ला रोटियां सी पांत ला आई पाली भुख बहुत लगी हुई है रोटी की आले तुम ही खा ला बस पहली रोटी देगी मेरे को गंडा दे गुडनी तक पाई सी नंबरदारा ने पानी पाता चार भी दे दे थोड़ा जा
ਰੋਟੀ ਲੈਣੀ ਕਿਸੇ ਨੂੰ ਫਿਰ ਉਹ ਬੱਸ ਸ਼ੇਰਾ ਪੱਲੀ ਤੂੰ ਚੱਲ ਫਿਰ ਕਰ ਲੈ ਮੈਂ ਜਾਂਦੀ ਆ ਘਰੇ ਅੱਜ ਦੇ ਭਾਂਡੇ ਲੈ ਆਈ ਕਿਉਂ ਨਹੀਂ ਮੈਂ ਆਪ ਹੀ ਲਿਆਉਂਗਾ ਤੂੰ चाचा क्या होया मंडी आउंदा होऊगा ठीक है बड़िया ठैनी नहीं मंगदी होंदिया पुत ठैनिया बड़िया औखिया ने कमाउणिया ठीक है आउंदा गा तेरा चाचा आ गया ले जाओ आ गया तेरा पापा बापू तेरी भी दवाई लिया अखा की मैं इतने रख दिना अंदरी ठीक है तू कर आराम पी ला चाह पानी बलबीरो की करी जानी बलबीरो तेरे वास्ते शहरों में एक चीज लेके आया मां कि ओनू ना पता लग जाए की लेके आ गया तू लै दिखाउना मैं तेनू सूट लेके आया तेरे वास्ते सोना है कितना सोना मैं पाली ने दिखाऊंगी ओ तू पागल होगी इनू लुको दे किते इथे केस पाएगी जे उन्हें देख लिया फिर भी हो गया होया क्यों नहीं लेके तो मैं तेरे वास्ते हैं चलो ठीक है मैं संदूक च लुको के रख दूं जा पर ले काम कर फिर गल करते हैं ठीक है पिछली बार अपना किन्ना नरमा मच गया जी ठीक है ना ऐकदी रहा सब रहा कहते वधिया देवांगे वह बचित्र हुण बेचारा सारा दिन मेहनत करता फिरदा तू भी करदा मेहनत तां वो वधिया नरमा ऐतकी बापू मैं जाके तां परसों भी खेत गेड़ा मारा बहुत वधिया नरमा ऐतकी नरमा अपना वधिया गा जे दाते ने बांह फड़ ली अपने रोने धोने सारे धोते जाएंगे ऐतकी दिवाली आप वधिया खुशियां नाल मनावांगे पूरी चलो फिर तो वधिया गल है हाँ बहुत वधिया फसल ऐतकी अपनी चल हौली हौली कितें मैनू भी कहिंदा सी बचित्र कहिंदा बापू लै जाऊं गड्डे ते बाह के तैनूं खेत कोई नहीं बापू लै जाएंगे उन्हूं कह दूं कल नूं मैं तैनूं लै जाऊंगा खेत गड्डे ते बिठा के कढ़ाई खेत तू नाले मारी गेड़ा गेड़ा भी मार के आऊंगा मैं ते नाल अज वाखां जिहनूं लै जाएंगे भी कहिंदे सी कहिंदे जी बाबा कहिंदे नाल जाणा खेत कोई गल नहीं वग जाणगे बचित्र की कहना तेन उन्हें तो मेरे परना मंगाया डब्बी वाला तो मैं भुल गया बापू लिया नहीं गया यार जिदे मैं फिर गया मंडी कित उ लिया तू अच्छा हाँ चल कोई ना फिर उ मिठे बापू मेरी गल सुन हाँ आ पाली तड़के की पई आ कोई काम नहीं कर रही सारा घर का बालना फुकना मेनू करना पै रहा की हो गया मेनू की पता बैठी स्कीनी बन के बैठी हो पई आ पता नहीं पई है कि बैठी आ फर्क पा लो ਉਹ ਨਹੀਂ ਬਾਪੂ ਫਰਕ ਦਾ ਕੋਈ ਨਹੀਂ ਗੱਲ ਆਇਆ ਹੁਣ ਇਹ ਜੋ ਪਈ ਆ ਹੁਣ ਫਿਰ ਇਹ ਕੰਮ ਕਰੀ ਜਾਂਦੀ ਆ ਘਰ ਦਾ ਇਹ ਵੀ ਗੱਲ ਮਾੜੀ ਆ ਹੁਣ ਰਲ ਮਿਲ ਕੇ ਕਰ ਲਿਆ ਕਰਨਾ ਨਾ ਉਹ ਰਲ ਮਿਲ ਕੇ ਤਾਂ ਹੁਣ ਤੁਸੀਂ ਕਹਿ ਸਕਦੇ ਹੋ ਮੈਂ ਹੁਣ ਨੋਹਾਂ ਧੀਆਂ ਨੂੰ ਮੈਂ ਕੀ ਕਹਾਂ ਇਹਨਾਂ ਨੂੰ ਉਹ ਚੱਲ ਕੋਈ ਨਹੀਂ ਮੈਂ ਕਹਿੰਦਾ ਉਹਨੂੰ ਬਚਿੱਤਰ ਨੂੰ ਤੁਸੀਂ ਤਾਂ ਕੋਈ ਨਾ ਕਹਿ ਕੇ ਸਾਰ ਦਿੰਨੇ ਹੋ ਉਹ ਕੋਈ ਨਹੀਂ ਫਿਰ ਲੈ ਆ ਗਿਆ ਬਾਈ ਉਹ ਬਾਈ ਉਹ ਤੜਕੇ ਪਾਲੀ ਨੂੰ ਆਪਣਾ ਖੇਤ ਕਿੰਨੀ ਦੂਰ ਆ
ਉਹ ਗਰਮੀ ਇੰਨੀ ਆ ਉਹ ਡਿਗਰੋ ਤੁਰ ਕੇ ਆਈ ਆ ਹੁਣ ਉਹਨੂੰ ਬੁਖਾਰ ਹੋ ਗਿਆ ਤਾਂ ਪਈ ਸੀ ਇਹ ਤਾਂ ਉਹੀ ਬੋਲੀ ਜਾਂਦੀ ਆ ਉਹ ਬਾਈ ਚੱਲ ਕੋਈ ਨਹੀਂ ਤੂੰ ਕਹੀ ਦੀ ਯਾਰ ਉਹਨੂੰ ਰਲ ਮਿਲ ਕੇ ਕਰ ਲਿਆ ਕਰਨੀ ਆ ਕੰਮ ਹਨਾ ਬਈ ਹੁਣ ਬਿਮਾਰ ਆ ਬਿਮਾਰ ਨੂੰ ਮੈਨੂੰ ਕਿਵੇਂ ਕਹਿ ਦੇਣਾ ਚੱਲ ਕੋਈ ਨਹੀਂ ਦਵਾਈ ਦਵੂਈ ਦਵਾ ਲਿਆ ਤੂੰ ਉਹਨੂੰ ਹੁਣ ਬਾਈ ਨੂੰ ਸਮਝਾ ਦਿਆ ਕਰ ਮਾੜਾ ਰਹਿ ਤਾਂ ਲੋਟਾਉਣਾ ਕੰਮ ਉਹ ਕੋਈ ਨਹੀਂ ਕੋਈ ਨਹੀਂ ਮੈਂ ਕਹਿ ਦੂੰਗਾ ਤੂੰ ਦਵਾਈ ਦਵੂਈ ਦਵਾ ਤੀ ਉਹਨੂੰ ਹੁਣ ਲੈ ਕੇ ਜਾਂਦਾ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਮੈਂ ਇੱਧਰ ਨੂੰ ਆ ਗਿਆ ਨਾ ਉਹ ਚੱਲ ਐਂ ਕਰੋ ਮੈਨੂੰ ਤਾਂ ਆਪ ਧੁੰਦਲਾ ਧੁੰਦਲਾ ਦਿਸੀ ਜਾਂਦਾ ਉਹ ਮੈਂ ਪਵਾਉਣਾ ਗਾ ਪੋਤੇ ਤੋਂ ਮਿੱਠੂ ਤੋਂ ਅੱਖਾਂ 'ਚ ਦਵਾਈ ਹਾਂ ਬਾਪੂ ਜਾ ਪਾ ਲਾ ਦਵਾਈ ਠੀਕ ਹੈ ਬਾਈ ਜੇ ਮੈਨੂੰ 5 ਰੁਪਏ ਦੇ ਦੇ ਮੈਂ ਪਰਲੀ ਦਵਾਈ ਦਵਾ ਲਿਆ ਉਹ 5 ਰੁਪਈਆਂ ਦੀ ਕੀ ਲੋੜ ਆ ਬਾਈ ਮੈਂ ਮੰਡੀ ਗਿਆ ਸੀ ਅੱਜ ਮੈਂ ਬੁਖਾਰ ਦੀਆਂ ਤੇ ਸਿਰ ਦੁੱਖ ਦੀਆਂ ਗੋਲੀਆਂ ਲੈ ਕੇ ਆਇਆ ਉੱਥੇ ਪਈ ਆ ਗੋਲੀ ਦੇ ਦੇ ਇੱਕ ਉਹਨੂੰ ਹੋ ਜੂ ਠੀਕ ਚਲ ਉਹ ਦੇ ਦਿੰਦਾ ਕੋਈ ਹਾਂ ਕਿਉਂ ਮਿੱਠੂ ਦੇ ਬਾਪੂ ਕਿਵੇਂ ਲੱਗਿਆ ਫਿਰ ਤੁਹਾਨੂੰ ਮੇਰਾ ਚਰਿੱਤਰ ਉਹ ਬਲਵੀਰੋ ਜਿੰਨਾ ਮੈਂ ਤੈਨੂੰ ਸਮਝਾਇਆ ਸੀ ਨਾ ਤੂੰ ਤਾਂ ਉਦੋਂ ਵੱਧ ਚਰਿੱਤਰ ਕਰਿਆ ਨਾਲੇ ਇੱਕ ਮੇਰੀ ਗੱਲ ਸਮਝ ਲੈ ਆਪਾਂ ਨਾ ਬਚਿੱਤਰ ਨੂੰ ਹੁਣ ਬੜਾ ਚਿਰ ਨਾਲ ਨਹੀਂ ਰੱਖਣਾ ਬਸ ਛੇਤੀ ਫਾਹਾ ਵੱਢ ਕੇ ਅੱਡ ਕਰਾਂਗੇ ਪਰੇ ਬੂ ਮੈਂ ਮਰ ਜਾ ਤੂੰ ਤਾਂ ਨਾ ਮੇਰੇ ਦਿਲ ਦੀ ਗੱਲ ਬੁੱਝ ਲਈ ਆ ਮੈਂ ਤਾਂ ਐਂ ਕਹਿ ਰਹੀ ਸੀ ਐਤਕੀ ਨਾ ਕਪਾਹ ਤੇ ਨਰਮਾ ਬਹੁਤ ਵਧੀਆ ਨਿਕਲੂ ਕਿਉਂਕਿ ਐਤਕੀ ਬਚਿੱਤਰ ਨੇ ਨਾ ਬਹੁਤ ਵਧੀਆ ਮਿਹਨਤ ਕੀਤੀ ਆ ਉਹ ਬਸ ਤੂੰ ਕੋਈ ਨਾ ਕੋਈ ਬਹਾਨਾ ਲੱਭੀ ਚਾਰ ਇਹਨਾਂ ਨੂੰ ਅੱਡ ਕਰਨ ਦਾ ਤੁਸੀਂ ਫਿਕਰ ਨਾ ਕਰੋ ਤੇ ਨਾ ਮੈਂ ਗੱਲ ਤੁਹਾਨੂੰ ਦੱਸਣੀ ਸੀ ਪਾਲੀ ਕਹਿੰਦੇ ਨਾ ਵੀ ਮੈਂ ਵਿਆਹ ਜਾਣਾ ਚਾਚੇ ਦੀ ਕੁੜੀ ਦਾ ਵਿਆਹ ਹੋਊਗਾ ਹੁਣੇ ਵਿਆਹ ਜਾਣਾ ਤੇ ਤੁਸੀਂ ਨਾ ਐਤਕੀ ਪੈਸੇ ਨਾ ਦੇਈ ਹੁਣ ਠੀਕ ਹੈ ਨਾ ਉਹ ਪੈਸੇ ਭਾਲ ਦੇ ਮੈਂ ਦੇਈ ਖੜਾ ਭਾਣ ਉਹਨਾਂ ਨੂੰ ਮੇਰੇ ਕੋਲੇ ਪੈਸੇ ਕਿੱਥੋਂ ਆ ਗਏ ਨਾਲੇ ਤੁਸੀਂ ਕੋਈ ਨਾ ਕੋਈ ਬਹਾਨਾ ਲਾ ਦਿਓ ਕਿ ਤਾਂ ਮੂੰਹ ਚੱਕ ਕੇ ਪੈਸੇ ਦੇ ਦਿਓ ਉਹ ਨਹੀਂ ਮੇਰੇ ਕੋਲੇ ਪੈਸੇ ਨਹੀਂ ਹੈਗੇ ਉਹਨਾਂ ਨੂੰ ਦੇਣ ਵਾਸਤੇ ਹਾਲੀ ਤੇ ਗੋਲੀ ਦਾ ਨੋਟ ਠੀਕ ਆ ਹੁਣ ਹਾਂ ਅੱਗੇ ਨਾਲ ਫਰਕ ਆ ਉਹ ਸੱਚ ਮੈਂ ਇਹ ਤੈਨੂੰ ਦੱਸਣਾ ਸੀ 2-4 ਦਿਨਾਂ ਤੱਕ ਨਾ ਆਪਾਂ ਮੇਰੀ ਚਾਚੀ ਦੀ ਕੁੜੀ ਦੇ ਵਿਆਹ ਜਾਣਾ ਤੇ ਤੂੰ ਐਂ ਕਰ ਬਾਈ ਨਾਲ ਗੱਲ ਕਰ ਤੂੰ ਪੈਸੇ ਲੈ ਆਪਾਂ ਕੱਪੜੇ ਲੀਲੇ ਲੈ ਲਾਂਗੇ ਨਾਲੇ ਮੁੰਡੇ ਨੂੰ ਦਵਾ ਦਾਂਗੇ ਯਾਰ ਮੇਰਾ ਤਾਂ ਲੈ ਹੀ ਕੱਪੜਿਆਂ ਦਾ ਡੰਗ ਚੱਲ ਤੈਨੂੰ ਤੇ ਮੁੰਡੇ ਨੂੰ ਦਵਾ ਦੂੰ ਕੱਪੜੇ ਮੈਂ ਤਾਂ ਪਰਨਾ ਲਾਉਣਾ ਡੱਬੀਆਂ ਵਾਲਾ ਉਹਨੂੰ ਮੈਂ ਲੈ ਆਉਂਗਾ ਬਾਈ ਨੂੰ ਪੁੱਛ ਕੇ ਵੈਸੇ ਉਹ ਕੱਪੜੇ ਮੈਨੂੰ ਪਤਾ ਕਿੰਨੀ ਵਾਰ ਮੇਰੇ ਨਾਲ ਪਿੰਡ ਪਾ ਕੇ ਗਏ ਹੋ ਉਹ ਨਹੀਂ ਇੱਕ ਨਵਾਂ ਕੁੜਤਾ ਪਜਾਮਾ ਲਓ ਚਲ ਮੈਂ ਬਾਈ ਨੂੰ ਪੈਸੇ ਪੁੱਛਦਾ ਜਿਹਨੂੰ ਕਹਿਤਾ ਫਿਰ ਮੈਂ ਲੈ ਆਉਂਗਾ ਚਲ ਠੀਕ ਆ ਹੁਣੀ ਗੱਲ ਕਰ ਚਲ ਮੈਂ ਜਾ ਕੇ ਉਹਨਾਂ ਤੋਂ ਕਰ ਲਾ ਰਿਹਾ ਠੀਕ ਤੇਰੇ ਹਾਂ ਬਈ ਬਈ ਕੰਮ ਆਇਆ ਸੀ ਹਾਂ ਦੱਸ ਮੈਂ ਪਾਲੀ ਦਾ ਚਾਚੇ ਦੀ ਕੁੜੀ ਦਾ ਵਿਆਹ ਤੁਹਾਡੇ ਨਾਲ ਜਾਣਾ ਸੀ ਉਹਦੇ ਪੈਸੇ ਲੈ ਆੜਦੀ ਉਹ ਬਾਈ ਆੜਤੀ ਕੋਲੇ ਗਿਆ ਸੀ ਮੈਂ ਤੇ ਦਿੱਤੇ ਨਹੀਂ ਪੈਸੇ ਉਹਨੇ ਜਵਾਬ ਦਿੱਤਾ ਉਹ ਤਾਂ ਕਹਿੰਦਾ ਬਾਈ ਫਸਲ ਸਿੱਟੋ ਪਹਿਲਾਂ ਮੇਰੇ ਫੇਰ ਹਿਸਾਬ ਕਰੂੰ ਫੇਰ ਪੈਸੇ ਲੈ ਲਿਓ ਜਵਾਬ ਦੇ ਗਿਆ ਤਾਂ ਕੱਲ੍ਹ ਤਾਂ ਮੈਂ ਜਾ ਕੇ ਤੇਰੇ ਸਾਹਮਣੇ ਮੰਡੀ ਗਿਆ ਸੀ ਮਾੜਤੀ ਕੋਲੇ ਵੀ ਗਿਆ ਸੀ ਉਹਨਾਂ ਅਸੀਂ ਬਾਈ ਹੁਣ ਸੌਰੀ ਜਾਣਾ ਉੱਥੇ ਹੁਣ ਪੈਸੇ ਮੇਰਾ ਕਿਵੇਂ ਸਰੂਗਾ ਪਤਾ ਹੀ ਉਹ ਤਾਂ ਠੀਕ ਹੈ ਫਿਰ ਹੁਣ ਹੈ ਹੀ ਨਹੀਂ ਬਾਈ ਮੈਂ ਕੀ ਕਰਾਂ ਆੜਤੀਆ ਜਵਾਬ ਦੇ ਗਿਆ ਮੈਂ ਤਾਂ ਪੈਸੇ ਘਰੇ ਵੀ ਹੈ ਨਹੀਂ ਸੀ ਪੈਸਾ ਮਾਚਰ ਲੈ ਚੱਲਾਂਗੇ 2 ਪੈਸੇ ਫੜ ਕੇ ਆੜਤੀ ਉਹ ਜਵਾਬ ਦੇ ਗਿਆ ਚੱਲ ਦੇਖ ਲੈਣਾ ਬਾਈ ਫਿਰ ਅਸੀਂ ਅਹੀਂ ਲਾ ਲੈਣੇ ਡੱਲ ਕੋਈ ਨਹੀਂ ਕਿਸੇ ਤੋਂ ਹੋਰ ਫੜ ਧੜ ਲਓ ਪਿੰਡ 'ਚ ਠੀਕ ਆ ਭਾਲ ਦਾ ਪੈਸੇ ਦੀ ਖੜਾ ਵਾ ਭਾਣੇ ਨੂੰ ਦੇ ਦੇ ਪੈਸੇ ਇਹਨੂੰ ਵੱਡੇ ਚੌਧਰੀ ਨੂੰ ਉਹਨੇ ਕੀ ਕਹਿਣਾ ਉਹ ਤਾਂ ਕਹਿੰਦਾ ਆੜਦੇ ਕਹਿੰਦਾ ਵੀ ਫਸਲ ਵੇਚੀ ਤਾਂ ਮਿਲਣਗੇ ਪੈਸੇ ਮਤਲਬ ਹੁਣ ਆਪਾਂ ਫਿਰ ਵਿਆਹ ਕਿਵੇਂ ਜਾਵਾਂਗੇ ਦੇਖ ਰਿਹਾ ਕੋਈ ਇਸ ਤੋਂ ਫੜ ਫੜ ਕੀ ਕਰਦੇ ਹਾਲ ਐਂ ਕਰਦੀ ਆ ਮੈਂ ਬਾਪੂ ਨਾਲ ਗੱਲ ਕਰਦੀ ਆ ਬਾਪੂ ਤੋਂ ਮੰਗ ਲੈਂਦੀ ਆ ਪੈਸੇ ਜੇ ਉਹਦੇ ਕੋਲ ਹੋਏ ਕੱਪੜੇ ਲੀੜੇ ਲੈ ਆਵਾਂਗੇ ਨਾ ਆਪਾਂ ਪੁੱਛ ਲੈ ਬਾਪੂ ਨੂੰ ਚੱਲ ਠੀਕ ਆ ਨਾਲੇ ਮੈਂ ਤੈਨੂੰ ਡੱਬੀ ਵਾਲਾ ਪਰਨਾ ਲਿਆ ਦੂੰਗੀ ਚੰਗਾ ਮੈਂ ਕਰਦੀ ਆ ਗੱਲ